गुलाम हसीरी में मैं बिस्मिल्लाह मैं बखील नहीं हूं। ज़हरा दा बाबा दे दा बैठा ज़हरा दा बाबा दे दा शफ़क़त रसूल किड़ी नियत नाल पढ़दा रसूल किड़ी नियत नाल पढ़दा बिस्मिल्लाह गुलाम हशीर में जब सैयदुल वरा के चले गुलाम हशीर में जब सैयदुल बरा के चले गुलाम हसी पत्ते में कुल लुटे बैठे हो परिश के रसूल कुठे बैठे हो सुभान अल्लाह दिती आओ गुलाम हसी जब सैयदुल बरा के चले गुलाम हसीन में कोई तवज्जो नहीं तोड़ी कौन हूँ ताला असा रब अल्लाह सुभान सुभान असा يبعثك ربك مقاما محمودا الله الله پرے باوندا تیرا حق نہیں مول صاحب لیکن تیری ساری لڑائی ہو سی ہائے ہائے سن دیو قران سبحان اللہ قوله تعالى يوم ندعو كل اناس بإمامهم فمن أوتي كتابه بيمينه فأولئك يقرؤون كتابه غلام حشید جب سید الورا کے چلے غلام حشید मेरा दिल पढ़न दे जो तोरी सुभान अल्लाह दी ठा ठावे सुभान गुलाम हसीन में जब सैयदुल वरा के चले हजूर खाजा खुदा पश्त नगरी है महबूब इलाही दी नगरी है ओ जै किबला आलम दा जनाजा पढ़ाया ओ बादशाह दी नगरी है कल्ले नहीं रे बैठे खाजा बे बल्ले बैठे रे कोई नहीं बैठे जाग दे कोई नहीं बैठे सुहान अल्लाह सुहान अल्लाह सुहान अल्लाह गुलाम हसीर में जब सैयदुल वरा सुनने तो जरा थोड़ा जा जागो गुलाम हसीर में जब सैयदुल वरा के चले लिवाए हम के सामने सर उठा के चले गुलाम हसीर में जब सैयदुल वरा के चले गुलाम हसीर में जब सैयदुल वरा लोधना वाले मेरे महबूब सजनों शेर बड़ा कीमती है थोड़ी नजर पेश करे ना कबूल है कबूल है ये ते बैठे न प्यार आले ना ते तुसी बैठे हो दरबार आले जेडे सुभान अल्लाह पे बैठे न ओ कुरवार आले शेर सुनो सरकार वाले नजर बाल नजर बाल में पाकीज़गी पड़ी उल्फत नजर बाल में पाकीज़गी पड़ी उल्फत
मुसाफरान लहती इसलिए नहा के चले, मुसाफरान लहती इसलिए समझे कोई नहीं तुसी बिस्मिल्लाह मुसाफरान लहती इसलिए नहा के चले गुलाम हशर में जब सैयदुल वरा के चले बोल का फकर बोल का फकर सुलेमा जिस पे रश्का फारूक भाई बोल का पकरी सुलेमा को जीस पे रश्काए वो उनका हुस्न के यूसुफ भी मुंह छुपा के चले, वो उनका हुस्न के यूसुफ भी मुंह छुपा के चले। ये पर्दे की बात है, वो उनका हुस्न के यूसुफ भी मुंह छुपा के चले, वो उनका हुस्न वो उनका हुस्न अंबिया है राज़ी हुस्न रूए तो क्या बात है सुहाना क्या बात है, वो उनका हुस्न वो उनका हुस्न अंबिया है राज़ी हुस्न रूए तो हर मलक कुर्बाज़ी हुस्न खुए तो और हर हैराज़ पीछे मुए तो खुद खुदा शहबाज़ गुफ्तो हुए तो बोल का हुस्न बोल का फकर सुलेमा को जिस पे रश्काए वो उनका हुस्न के यूसुफ भी मुंह छुपा के चले, गुलाम हशर में वो उनका हुस्न वो उनका हुस्न खुश बैठे हो ना राज बैठे हो थके बैठे तो मैं बस करे ना कई दिन हो तो मदीने बैठा है खैरपुर दियां गल्ला ने शफकत रसूल में के आओ पीर नसीर ते कमाल कीती है ऊपर में मैंने सुनो है हजूर दे आशको तलब हुई हजूर वाके पे मंजिल पे मुस्कुरा के चले, हजूर वाके पे मंजिल पे मुस्कुरा के चले, हजूर वा पर मेरे पेके जड़े हजूर दे दिते नो दा दिन वल पड़ो जड़ी तड़ी चुप्पे हाय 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 तलब हुई नमी दानम चमन जलबूत शब जाए के मलबूतम परी पे करने गाले सर्व कप्ते लाला रुखसारे सरापाते दिलबूत शब जाए के मलबूदम खुदा खुद मीर मजलिस बूद अल्लाह मका खिसना खुदा खुद मीर मजलिस बूद अंदर ला मका खिसना मोहम्मद शम्म में तलबूद शब जाए के मलबूदम तलब हुई जब शबे असरा
हुजूर वाके पे मंजिल पे मुस्कुरा के चले गुलाम हश्र में जब सैयदुल वराके चले। कलाम तवील है मक्ता नसीरुल के सिवा नसीरुल के सिवा कौन है रसूल ऐसा नसीरुल के सिवा कौन है रसूल ऐसा जो बख्शवान को आए बख्शवा के चले जो बख्शवान को आए बख्शवा के चले जो बख्शवान पे आए जो बख्शवान पे आए बख्शवा के चले जो बख्शवान पे पे चले गुलाम हसीन जी मेरे किबला काजी नजीर साहब जिन्हों का बेटा भी बड़ा आशिक है आप भी बड़े आशिक ने हजूर दे नाम दे उम्र बीत गई आया फरमाते हैं मक्ता पीर नसीर दा बल पढ़ो तुहाडी क्या ख्याल है भाई ओ जीवो ओ पुत्रे ते ओ पुत्रे ते सुभान अल्लाह साईं पुत्रे ते आए बैठे नी बिस्मिल्लाह अब्दुल मुस्लिम दे वेड़े आया है सैयदना अब्दुल्ला दे घर आया है आमना दी गोद च आया है पुत्रे ते ता खुशन ते देते सादी गल भी करनी पौंदी है हाजी फैज बख्श साहब होवे पुत्रे ता ते मुंह लटकाई बैठा होवे भावे दाढ़ी मुंह दे होवे आया है चस कोई नहीं लेकिन मेरे किबला काजी साहब दा हुक्म है शेर मक्ता वाल पढ़ो नसीरुल के सिवा ताले मेरी साहब नसीरुल के सिवा कौन है रसूल ऐसा जो बख्शवान पे आए बख्शवा के चले जो बख्शवान हजरत भाई मोहम्मद फारूक मेहरवी ओदे भाई झंडियां ला के घर सजा के दोस्तों नु सडा के जिवें सैयदना गोले दा पीर मेरे अली शाह दोजा नु हो के मुसल्ला बिछा के मुंह मदीने करके हजूर दी बार गज अर्ज बैठे करें जिवें जामी बैठा अर्ज करें दे यक शब तोराम ओ बिस्मिल्ला फारूक भाई बिस्मिल्ला कोई नबी दा मेजबान है मैं तेरा चेहरा ही वास्ते देदा आए ही वास्ते देदा हजरत जामी अलै रहमत फरमेंदन यक शब तो राम मर कुनम में माया वे ठोला यक शब तो राम में मर कुनम ता जान दिल कुर्बान कुनम हम कुलम हम ई कुलम कसेरा नबाशदी खबर ओ सोने ते फारसी कौन समझे मैं कहूं पीर नसीर कुल पुछो पीर नसीर दे सोने जे जाग दे नी भी लंघदा ते मेरी फरियाद कलमत रे पकई तुल रुयत ही फिर नौमी हजौत भी हजौत ही ففزعت الرأس لعزته الطيب سرى من طلعته والشزو بدا من وفرته فسكرت غلام نزرته ناديا فوجا سرجنيا فرقت دي رات لمين
अज सिख मित्रा दी वधेरी है क्यों दिलड़ी उदास खलेरी है लूलू विच शौक जगेरी है अज नैना लाया क्यों छलिया कदी साडे वेले आवी आए हाय कदी साडे वेले आवी कदी साडे वेले जिन्हां दा नबी जिंदा है बोलो ਗੱਜ ਵੱਜ ਕੇ ਬੋਲੋ ਕਦੀ ਸਾਡੇ ਵਿਹੜੇ ਆਉਣੀ ਕਦੀ ਸਾਡੇ ਵਿਹੜੇ ਆਉਣੀ ਹਜ਼ੂਰ ਕੋਲੇ ਦਾ ਤਾਜਦਾਰ ਸੈਯਦਨਾ ਮੇਰੇ ਅਲੀ ਸ਼ਾਹ ਅਰਜ਼ ਬੈਠਾ ਕਰਨਾ ਹੈ ਕਦੀ ਸਾਡੇ ਵਿਹੜੇ ਆਉਣੀ ਕਦੀ ਸਾਡੇ ਵਿਹੜੇ ਆਉਣੀ ਕਦੀ ਸਾਡੇ ਵਿਹੜੇ ਆਉਣੀ ਉਮਰਿਆ ਬੀਤ ਗਈ ਕਦੀ ਸਾਡੇ ਵੇਲੇ ਆਵੀ ਕਦੀ ਸਾਡੀ ਗੱਲੀ ਆਵੀ ਕਦੀ ਸਾਡੇ ਵੇਲੇ ਕਦੀ ਸਾਡੇ ਵੇਲੇ ਸ਼ਰਾਫਤ ਭਾਈ ਘਰ ਸਜਾ ਕੇ ਹਜ਼ਰਤ ਅੰਸਾਰੀ ਨੇ ਘਰ ਸਜਾ ਕੇ ਹਜ਼ਰਤ ਅੰਸਾਰੀ ਨੇ ਕਹਾ ਤਲਨ ਬਦਰੋ ਅਲੈਨਾ ਮਿਨ ਸਨੀਆ ਦਿਲ ਵਿਦਾਈ ਵਜਬ ਸ਼ੁਕਰ ਅਲੈਨਾ ਮਾਦਾਲ ਲਾਗਦਾਈ ਕਰ ਸਜਾ ਕੇ ਹਜ਼ਰਤ ਅੰਸਾਰੀ ਨੇ ਕਹਾ ਯਾ ਰਸੂਲ ਅੱਲਾ ਸੋਨਿਆ ਤੇਰਾ ਕਿਹੜਾ ਮੁੱਲ ਲੱਗਦਾ ਕਦੀ ਸਾਡੇ ਵੇਲੇ ਆਵੀ ਕਦੀ ਸਾਡੇ ਵੇਲੇ ਆਵੀ ਕਦੀ ਸਾਡੀ ਗੱਲੀ ਆਵੀ ਕਦੀ ਸਾਡੇ ਵੇਲੇ ਆਵੀ ਕਦੀ ਸਾਡੇ ਵੇਲੇ ਨਸੀਮਾ ਕੌਸਦਾਨਾ ਵੇਸ ਲਾਈ ਲੇਵਜ ਹਿਲਾ ਮਾਹੀ ਦੇ ਦੇਸ ਜਾਈ ਅਦਬ ਸੇ ਤੀਂ ਦੇਵੀ ਬੋਸੇ ਜ਼ਮੀਨ ਕੂੰ ਤੇ ਆਖੀ ਇਸ ਤਰ੍ਹਾਂ ਉਸ ਨਾਸਨੀ ਕੂੰ ਕਦੀ ਪਰਦੇਸੀਆਂ ਨੂੰ ਯਾਦ ਕਰਨਾ ਗਰੀਬ ਵਤਨ ਦਾ ਦਿਲ ਸ਼ਾਦ ਕਰਨਾ ਵਾਹ ਸੱਗ ਮੇਰੇ ਅਲੀ ਮੈਂ ਮਦੀਨੇ ਦੀ ਗਲੀ ਦਾ ਇਹੋ ਰੁਤਬਾ ਹੈ ਹਰ ਕਾਮਿਲ ਵਲੀ ਦਾ ਨਿਕਲਦੀ ਹਈ ਅਸਮਾਨ ਦੇ ਚਰਕਦੇ ਹਨ ਉੱਠੀ ਖਲਦੇ ਹਨ ਇਮਾਮ ਨਬੀਆਂ ਦੇ ਜਦੋਂ ਉਸ ਯਮਨ ਵਿੱਚ ਫਲਕਦੇ ਹਨ ਮਚਹਲ ਚਲਵੇ ਦੀ ਹਈ ਧਰਤੀ ਤੇ ਸ਼ਬੀਰ ਖਜੂਰ ਤੇ ਖੜਕਦੇ ਹਨ ਜਦ ਕੋਮ ਦੇਵੇ ਉਸ ਤੂੰ ਇੱਥੇ ਭਾ ਭਰ ਇਸ਼ਕ ਦੇ ਫਲਕਦੇ ਹਨ ਕਦੀ ਸਾਡੇ ਵੇਲੇ ਕਦੀ ਸਾਡੇ ਵੇਲੇ ਆਵੀ ਲਮੀਆਂ ਦੀ ਨਜ਼ੀਰੋ ਕਾਫੀ ਨਜ਼ਰ ਅਗਦੇ ਥੱਕ ਗਏ ਹੋ ਮੈਂ ਬਸ ਕਰੇ ਨਾ ਜੇ ਸੁਣਦੇ ਹੋ ਤਾਂ ਸੁਭਾਨ ਅੱਲਾਹ ਉੱਚੀ ਆਖੋ ਸ਼ੌਕ ਨਾਲ ਆਖੋ ਲਮੀਆਂ ਦੀ ਨਜ਼ੀਰੋ ਕਾਫੀ ਨਜ਼ਰ ਮਿਸਲੀ ਤੂੰ ਨਾ ਸ਼ੁੱਧ ਪੈਦਾ ਜਾਨ ਜਗਰਾਜ ਕੋ ਤਾਜ ਤੋਰੇ ਸਰ ਸੋਏ ਤੁਝ ਕੋ ਸ਼ਾਹੇ ਤੋ ਸਰਾ ਜਾਨ ਅਲ ਬਹਿਰ ਅਲਾ ਵਲ ਮੌਜ ਤਗਾ ਮਨ ਬੀ ਕਸ ਤੂਫਾ ਹੂ ਸ਼ੁਰੂਬਾ ਮੁਜਦਾਰ ਮੈਂ ਹੂੰ ਵਿਗੜੀ ਗਗਵਾ ਮੋਰੀ ਨਈਆ ਪਾਰ ਲਗਾ ਜਾਨ ਅਲ ਪੀਏ ਤਸ਼ਿਓ ਵਸਖਾ ਕਰ ਤੁਮ ਬਰਸਨ ਹਾਰੇ ਰਿਮ ਜਿਮ ਰਿਮ ਜਿਮ ਬਰਸਨ ਹਾਰੇ ਬਰਸਨ ਹਾਰੇ ਰਿਮ ਜਿਮ ਰਿਮ ਜਿਮ ਤੋ ਬੂਦ ਇਧਰ ਵੀ ਅੱਲਾ ਮੇਰਾ ਪੜ੍ਹਨਾ ਕਬੂਲ ਮੰਜ਼ੂਰ ਫਰਮਾਵੇ ਮੈਂ ਹਾਜ਼ਰੀ ਸਪੀਡ ਟੂ ਸਪੀਡ ਹਾਜ਼ਰੀ ਪੇਸ਼ ਕੀਤੀ ਹੈ ਤੇ ਅੱਖਾਂ ਬੰਦ ਕਰਕੇ ਤੇ ਸੋਹਣੇ ਦਾ ਤਸੱਵਰ ਕਰਕੇ ਤੇ ਫਾਰੂਕ ਭਾਈ ਫਾਰੂਕ ਮੇਰਵੀ ਦੇ ਵਿਹੜੇ ਆ ਕੇ ਹਸਨੈਨ ਦੇ ਨਾਨੇ ਕੋ ਦੁਹਾਈਆਂ ਕੀਤੀਆਂ ਅਰਜ਼ਾਂ ਕੀਤੀਆਂ ਤੇ ਅਪੀਲਾਂ ਕੀਤੀਆਂ ਅੱਲਾ ਮੇਰਾ ਪੜ੍ਹਨਾ ਕਬੂਲ ਫਰਮਾਵੇ ਹੁਣ ਮੇਰੇ ਵਾਸਤੇ ਤੇ ਮੈਂ ਛੁੱਟੀ ਜੀ ਜੀ
ਜੀ ਨਿੰਦ ਰਹੀ ਹੈ ਜੀ ਨਿੰਦ ਰਹੀ ਹੈ ਇਹ ਤਾਂ ਅੱਗੇ ਚੱਲੀਏ ਅੱਗੇ ਚੱਲੀਏ ਕੀ ਖਿਆਲ ਹੈ ਕੀ ਖਿਆਲ ਹੈ ਬਿਸਮਿਲਲਾਹ ਬਿਸਮਿਲਲਾਹ ਜੀ ਜੀ ਆ ਪੁੱਛਣਾ ਬੋਲੇ ਇਹਨਾਂ ਦਾ ਹਾਲ ਨਾ ਪੁੱਛੋ ਬੋਲੇ ਇਹਨਾਂ ਦਾ ਹਾਲ ਨਾ ਪੁੱਛੋ ਆਖ ਆਖ ਬਿਸਮਿਲਲਾਹ ਬਿਸਮਿਲਲਾਹ ਪਿਛਲੀ ਰਾਤ ਪਿਛਲੀ ਰਾਤ ਜੀ ਇਹ ਹਰ ਕਹਿ ਕੰਮ ਦੀ ਇਹ ਹਰ ਕਹਿ ਕੰਮ ਦੀ ਮੈਂ ਗੁਲਾਂ ਦਾ ਖੜਾ ਵੀ ਉਹ ਕਲਾਮ ਬਣਾ ਜਿਹੜਾ ਇੱਥੇ ਇੱਥੇ ਲਗਨਾ ਦਾ ਇੱਥੇ ਲਗਨਾ ਦਾ ਜੀ ਜੀ ਹੁਕਮ ਦੀ ਤਾਮੀਲ ਸਹੀ ਕਰੂ ਚਵਰੇ ਨਾ ਹੁਕਮ ਨੂੰ ਚਸੇ ਚਵਰੇ ਨਾ ਹੁਕਮ ਨੂੰ ਚਸੇ ਉਹ ਆਦਨ ਸਹੀ ਮੌਸਮੀ ਹਜ਼ੂਰ ਹਜ਼ੂਰ ਜੀ ਨਾ ਇਸ ਮੈਂ ਨਾ ਕਰੇ ਬਾਦਸ਼ਾਹ ਜੋ ਬੈਠੇ ਹੋ ਸਾਰੇ ਕਰੀਮ ਬੈਠੇ ਹੋ ਡੂ ਲਜਪਾਲ ਬੈਠੇ ਹੋ ਮਹਿਫਲ ਅਜੀਮਾ ਸਰੂਹਾਨੀਆਂ ਤੇ ਲਜਪਾਲ ਜੋ ਬੈਠੇ ਵੇ ਲਜਪਾਲ ਜੋ ਬੈਠੇ ਰੂਹਾਨੀਅਤ ਹੈ ਕਿ ਕਾਈ ਨਾ ਰੂਹਾਨੀਅਤ ਹੈ ਕਿ ਕਾਈ ਨਾ ਬੋਲੋ ਤਾਂ ਸਹੀ ਬੋਲੋ ਤਾਂ ਸਹੀ ਹੁਕਮ ਦੀ ਤਾਮੀਲ ਕਰਨੀ ਹੈ ਤਾਮੀਲ ਕਰਨੀ ਹੈ ਕਿਹੜੇ ਗਿਆ ਨੌਜਵਾਨ ਕਿਹੜੇ ਗਿਆ ਨੌਜਵਾਨ ਪਤਾ ਨਹੀਂ ਕੀ ਆਖਿਸ ਨਹੀਂ ਕੀ ਆਖਿਸ ਅੱਛਾ ਠੀਕ ਅੱਛਾ ਅੱਛਾ ਠੀਕ ਹਜ਼ੂਰ ਨਬੀ ਕਰੀਮ ਰਊਫੁਰ ਰਹੀਮ ਸੈਯਦ ਅਲ ਮੁਰਸਲੀਨ ਰਹਿਮਤ ਲਿਲ ਆਲਮੀਨ ਸ਼ਫੀ ਅਲ ਮੁਜ਼ਨਬੀਨ ਖਿਸਰਵੇ ਖੂਬਾਂ ਸਯਾਹ ਲਾ ਮਕਾਂ ਹਸਨੈਨ ਕਰੀਮੈਨ ਦੇ ਨਾਨਾ ਜਾਨ ਤੇਰੇ ਮੇਰੇ ਸੋਹਣੇ ਨਬੀ ਮਨ ਠਾਰ ਨਬੀ ਮਨ ਠਾਰ ਸਦਕਿਓ ਮੇਰਾ ਯਾਰ ਸਦਕਿਓ ਮੇਰਾ ਯਾਰ ਆਏ ਹਾਏ ਲਜਪਾਲ ਕਰੀਮ ਆਕਾਲ ਕਰੀਮ ਮੇਰੇ ਮੁਸ਼ਫਿਕ ਮੇਰੇ ਲਜਪਾਲ ਮੇਰੇ ਲਜਪਾਲ ਹਾਏ ਹਾਏ ਬੇਕਸਾਂ ਦੇ ਕਸ ਬੇਕਸਾਂ ਦੇ ਸੋਹਣੇ ਦੀ ਆਮਦ ਆਈਏ ਸੋਹਣੇ ਦੀ ਆਮਦ ਆਈਏ ਅੱਲਾ ਫਰਮਾਇਆ ਜਬਰੀਲ ਅੱਲਾ ਫਰਮਾਇਆ ਜਬਰੀਲ ਜੀ ਮੌਲਾ ਜੀ ਮੌਲਾ ਜੰਨਤ ਚ ਝੰਡੇ ਚਾ ਜੰਨਤ ਚ ਝੰਡੇ ਚ ਇੱਕ ਕਾਬੇ ਦੀ ਛੱਤ ਲਾ ਕਾਬੇ ਦੀ ਛੱਤ ਲਾ ਬੀਆ ਅਬਦੁਲ ਮੁਤਲਬ ਦੇ ਘਰ ਦੀ ਛੱਤ ਲਾ ਘਰ ਦੀ ਛੱਤ ਲਾ ਬੀਆ ਬੈਤੁਲ ਮੁਕੱਦਸ ਲਾ ਬੈਤੁਲ ਮੁਕੱਦਸ ਲਾ ਇਹ ਤੁਹਾਡੀ ਜ਼ੁਬਾਨ ਅੱਲਾ ਦਾ ਮੈਂ ਵਲ ਅੱਲਾ ਦਾ ਮੈਂ ਵਲ ਸਹੀ ਮੌਸਮ ਦਾ ਮੇਵਾ ਮੌਸਮ ਦਾ ਮੇਵਾ ਬੜਾ ਮਿੱਠਾ ਹੁੰਦਾ ਬੜਾ ਮਿੱਠਾ ਜੀ ਜਬਰੀਲ ਝੰਡੇ ਲੈਣ ਜਬਰੀਲ ਝੰਡੇ ਲੈਣ ਕੁਰੇਸ਼ੀਆਂ ਦਾ ਦੌਰ ਹੈ ਸਾਈਂ ਕੁਰੇਸ਼ੀਆਂ ਦਾ ਦੌਰ ਹੈ ਸਾਈਂ ਪੀਰ ਉਹਨੇ ਆਖਿਆ ਆਦਮ ਅਲੈ ਸਲਾਮ ਕੋ ਰਾਤ ਇਹ ਤਾਰੀਖ ਦੀਆਂ ਗੱਲਾਂ ਨੇ ਕਈ ਦੀ ਆਮਦ ਦੇ ਝੰਡੇ ਨਹੀਂ ਲੱਗੇ ਆਮਦ ਦੇ ਝੰਡੇ ਨਹੀਂ ਲੱਗੇ ਸਾਈਂ ਤੇ ਇਹ ਨਾਜ਼ਿਕ ਸਹੀ ਇਹ ਝੰਡੇ ਜੋ ਲੱਗੇ ਖੜੇ ਇਹ ਝੰਡੇ ਜੋ ਲੱਗੇ ਖੜੇ ਇੱਕ ਬੇ ਇੱਕ ਨੂੰ ਪੁੱਛਦੇ ਨਾ ਉਹ ਕਹਿੰਦੀ ਖੁਸ਼ੀ ਦੇ ਝੰਡੇ ਹਨ ਅੰਦਾ ਮੱਕੇ ਦੇ ਕੁਰੇਸ਼ੀ ਅੱਲਾ ਫਰਮਾਇਆ ਜਬਰੀਲ ਇਹਨਾਂ ਕੋ ਕੀ ਪਤਾ ਜਬਰੀਲ ਇਹਨਾਂ ਕੋ ਕੀ ਪਤਾ ਵੰਜ ਤੂੰ ਦਸਾਈਆ ਵੰਜ ਤੂੰ ਹੁਣ ਇਹ ਭਾਈ ਦਾ ਹੁਕਮ ਖੁਲਾਸਾ ਤੁਹਾਡੇ ਜ਼ਿਹਨ ਚ ਆ ਗਿਆ ਖੁਲਾਸਾ ਤੁਹਾਡੇ ਜ਼ਿਹਨ ਚ ਆ ਗਿਆ ਹੁਣ ਇਹ ਵਕਤ ਇਹ ਹੁਜਾਜ ਬੈਠੇ ਨੇ ਤੁਹਾਡੇ ਜੀ ਹੁਜਾਜ ਬੈਠੇ ਹੋ ਸਮਜ਼ਾਇਰੀਨ ਮੋਤਾ ਮੇਰੀ ਜਿਤਨੇ ਇਹਨਾਂ ਦੀ ਜਿਹੜੀ ਰੂਹ ਹੈ ਹੁਣ ਹਜ਼ੂਰ ਸੈਯਦਨਾ ਅਬਦੁਲ ਮੁਤਲਬ ਦੇ ਘਰ ਦਾ ਤਵਾਫ ਇੱਕ ਦਿਨ ਆਏ ਹਾਏ ਸਹੀ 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 ਹਜ਼ਰਤ ਸੈਯਦਨਾ ਅਬਦੁਲ ਮੁਤਲਬ ਦੇ ਜਿੱਥੇ ਹੁਣ ਮਕਤਬਾ ਸ਼ਰੀਫ ਹੈ ਇਹਨਾਂ ਦੀ ਰੂਹ ਤਵਾਫ ਪਈ ਕਰਦੀ ਹੈ ਤੇ ਸ਼ਫਕਤ ਰਸੂਲ ਹੂੰ ਦਰ ਦੀ ਗੁਲਾਮੀ ਪਿਆ ਕਰਦੇ ਤੁਸੀਂ ਬਰਾਤੀ ਬੰਦੇ ਸੁਣਦੇ ਬੈਠੇ ਹੋ ਕਿਆ ਖਿਆਲ ਹੈ ਅੱਲਾ ਫਰਮਾਇਆ ਜਬਰੀਲ ਇਹ ਮੱਕੇ ਦੇ ਲੋਕ ਕਿਨੇ ਨੂੰ ਨਹੀਂ ਪਤਾ ਕੌਣ ਪਿਆ ਦੇ ਵਾਂ ਐਲਾਨ ਕਰਕੇ ਆ ਐਲਾਨ ਕਰਕੇ ਆ ਜਬਰੀਲ ਐਲਾਨ ਪਿਆ ਕੀਤੇ ਤੇ ਸ਼ਾਇਰ ਮੰਜ਼ਰ ਬਿਆਨ ਕੀਤੇ ਸ਼ਫਕਤ ਰਸੂਲ ਸੁਣਾਉਣ ਵਾਸਤੇ ਹਾਜ਼ਰ ਹੈ ਜੇ ਜ਼ਿੰਦਾ ਬੈਠੇ ਹੋ ਤੇ ਸੁਭਾਨ ਅੱਲਾ ਸੁਭਾਨ ਅੱਲਾ ਜਬਰੀਲ ਐਲਾਨ ਵਾਦਾ ਕਰਦੇ ਮੱਕੇ ਵਾਲਿਓ ਤੁਹਾਨੂੰ ਕੀ ਪਤਾ ਨਬੀਆਂ ਦਾ ਮੱਕੇ ਨਬੀਆਂ ਦਾ ਮੱਕੇ ਨਬੀਆਂ ਦਾ ਮੱਕੇ ਸਰਦਾਰ ਆਉਵੇ ਨਬੀਆਂ ਦਾ ਮੱਕੇ ਨਬੀਆਂ ਦਾ ਮੱਕੇ ਨਬੀਆਂ ਦਾ ਮੱਕੇ ਸਰਦਾਰ ਆਉਵੇ ਜਿਨ੍ਹਾਂ ਨੂੰ ਖੁਸ਼ੀ ਹੋਏ ਸੁਭਾਨ ਅੱਲਾ ਨਬੀਆਂ ਦਾ ਮੱਕੇ ਕੌਲੂ ਤਾਲਾ ਰੱਬਨਾ ਅਜਅਲਨਾ ਮੁਸਲਿਮੈਨ ਲਕ ਵਮਿਨ ਜ਼ੁਰੀਅਤਨਾ ਉਮਮਤਨ ਮੁਸਲਿਮਤਨ ਲਕ ਵਾਰਿਨਾ ਮਨਾਸਿਕਨਾ ਵਤੁਬ ਅਲੈਨਾ ਇਨਕ ਅੰਤ ਤਵਾਬੁ ਰਹੀਮ ਨਬੀਆਂ ਦਾ ਮੱਕੇ ਸਰਦਾਰ
نبیان دمکے نبیان سارے کاری پڑھو نہ بے خوش ہو سو نبیان دمکے سردار آؤ وہ بکھیاں دا لگ دے غم خار آؤ نبیان نبیان دمکے نبیان دمکے نبیان دمکے اے بھائی آجی آمد بھائی صاحب جے گئے نراز نہ ہوئے تے میں جاگ سا محفل دی روحانیت کو دیکھتے نبیان دائیے تھے سرداد یاوے نبیان دائیے تھے نبیان دائیے تھے سرداد یاوے وہ دکھیاں دا لگ دے غم خار یاوے نبیان نبیان دائیے تھے کہ جا سوڑا سردار ہوئے توجہ ہے میرے وطن دے غیون مسلمانوں حلیمہ سادی آئیے مختصر پہ کرینا پہ جڑے والے سعیدی زیارت کی تھی حضور چلمہ نے چارام فرمان سبز لباس اجازت منگ دیئے محمد دی اممہ اجازت ہوئے تھے زیارت کر لما حضور دی اممہ کے گوی ڈھیر آئین کر لے زیارت جبلے زیارت کی تھی اس تے حضور نے مازاد دیا کھول دے نٹھیے تھے حلیمہ دی اللہ اے جیا سونا میں نٹھا نہیں اللہ فرمایا حلیمہ تا نٹھا نہیں میں پڑھایا ہی کہ جا سونا کہ جا سونا آئے ہائے میں چہرہ دیکھتے شاعر دا خیال ہے ہم حلیمہ یو کو جا دیو سی واللیل زلفا واللیل زلفا پر نور چہرہ واللیل زلفا پر نور چہرہ مازاری اکھیاں مکھڑے تے سہرا اللہ دا سہولا شاہکاری ہوئے اللہ دا سہولا شاہکاری ہوئے نبیان دائیے تھے نبیان دائیے تھے نبیان دائیے تھے کلام طویل ہے تو سا سنا ہے بھائی فاروق بھی کئی باری پڑے آئے لیکن شیر آخری بھاروپ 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 جتنے وٹاوے بھاروپ بھاروپ جتنے وٹاوے پریار دوکھا دس کان کھاوے پاروں دواسی اروری ہوئے چپ چاپ بیٹھو چپ چاپ بیٹھو چپ چاپ بیٹھو اچھنا نہ بولو چپ چاپ بیٹھو اچھنا نہ بولو دے بکھےوں اکھیاں نو کھولو اجما ہی دیوے دیداری ہوئے اجما ہی میرا ماغی اجما ہی دیوے دیداری ہوئے نبیان دون کل بھی کم لنگے اللہ اللہ حاضری قبول و مردود فرماوے اللہ میرا پڑھنا قبول بابا میں قرآن ڈھیسر دا پڑھے میں گئی قرآن ڈھیسر دا پڑھ چکا میں اچھا بسم اللہ جی قرآن ڈھیسر دا پڑھے میں اچھا جی جی سنا جی جی ہم نعت کی صورت میں قرآن سناتے ہیں اللہ سدرہ پہ جب تہجد کی اذان ہوتی ہے تو قصر بتول میں تلاوت قرآن ہوتی ہے اے میرے اپنے سجنا دا جواب لیکن لگ دے تو گھر دور ہے اوئے تھائی ٹکو تنی ویو مرو مدینے
ویلے نال گھر ونجو ساکو بھی چھٹی دیو بسم اللہ بھائی جانے دور دے واسی ہیں یہ محبت تک کرنن پر پچھلی رات سبحان اللہ پچھلی رات یو ہا گالے اٹھ بلیا پی شراب دکھا کباب نیچے بال ہڈن دی اگ پچھلی رات اٹھ کے بلیا ٹھگا دے ٹھگ نو جا سبحان اللہ آک جا واگ سبحان اللہ آک جا واگ بسم اللہ ساری پیور سرے کی ہے ساری پیور کیا بس آخری قصیدہ سن لو آخری قصیدہ چھٹی نے فرمایا تواڈی بڑی مہربانی اقبال شاہ تو دون علاقے دا افسر ہے نا تو انہاں دا افسر ہے نا جی بابا بسم اللہ بسم اللہ بسم اللہ آخری کلام تواڈی محبت سلام بھائی فاروق میروی دا بے حد مشکور دا شکریہ جی جی ایک نعت پیر نصیر دی ایک نعت پیر نصیر دی اوکھی سنے سنول میں اوکھی سنے سنول میں میرے قاضی صاحب فرمیندن کے پیر نصیر دی ایک نعت سنو نصیر دی ایک نعت سنو میں کہ ول اوکھی نعت سنو ایسا ول اوکھی نعت سنو ایسا سنانے میں اوکھی نعت سنانے میں اوکھی نعت احمد کہوں احمد کہوں احمد کہوں احمد کہوں کہ ہاں میں دے دے یکتا کہوں تجھے مولا کہوں کہ بندے مولا کہوں تجھے مولا کہوں کہ بندے بچے کوئی نہیں میرے بچے کوئی نہیں میرے زہرا لخت دل زہرا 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 سیدا زہرا زہرا لخت دل او اصل ہے تیری زینب کا یا حسین کا بابا کہوں تجھے زینب کا یا حسین کا بابا کہوں تجھے چلو بیٹھے تو بیٹھے رہو زینب کا یا حسین کا بابا کہوں تجھے مولا کہوں کہ بندے اٹھتے ہی ہاتھ بھر گئی منگتوں کی جھولیاں اٹھتے ہی ہاتھ بھر گئی منگتوں کی جھولیاں اٹھتے ہی ہاتھ بھر گئی بھر گئی اٹھتے ہی ہاتھ بھر گئی منگتوں کی جھولیاں حق تو یہ ہے کہ خلق کا داتا کہوں تجھے حق تو یہ ہے کہ خلق کا داتا کہوں تجھے مولا کہوں کہ بندے مولا کہوں تجھے سرتاج انبیاء ایک شیر دی شیر ایک شیر دی شیر دی ایک شیر دی ایک باریکی ایک باریکی آج دے شاعراں دے سارے کلام تو گھولنا ولی پیر نصیر دے کلام دی بھی اتھے دے کلام دی بھی اتھے ہائے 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 حضوری والے بادشاہ حضوری والے ذرا موتی دیکھے کرو ذرا فیصلہ کیتا کرو جو شاعر اکھیندا کیا پے لکھیندا کیا پے لکھیندا اے تجھے اے مخاطب دے سی گئے اے مخاطب اے حاضری دیاں گلاں ہیں اے حاضری دیاں ترا توجہ کرو سو شیر کیسا ہے فاروق بھائی خدا را بسم اللہ متول نہ تکو جند اوپر آئی ہائے ہائے بسم اللہ
شیر جیڑا میں پیش خدمت پہ کرنا خدا را توجہ سرتاج امنی کیا ماگا ہے اولیاء یا فخر نسل آدم و حوا کہوں تجھے یا فخر نسل آدم و حوا کہوں تجھے مولا کہوں کہ بندے مولا کہوں تجھے کتنا قریب مجھ کو مل مجھ کو مل اردو لفظ اتنا ہے لیکن پیر صاحب نے جو دی ہماں اس تے لکھے لفظ کو خوبصورت کرنے واسطے آپ فرمائیں اتنے قریب اتنے قریب مجھ کو ملے خلد میں جگہ اتنے قریب مجھ کو ملے خلد میں جگہ کہنی ہو کوئی بات اگر جا کر کہوں تجھے کہنی ہو کوئی بات اگر آئیو خیر پور والے ہو اگر میں یہ شعر کہیں مزار پہ سنا تھا مزار علی اکسی سبحان اللہ جسا زندہ ہی بیٹھے ہو والی سبحان اللہ پچھائی بیٹھے ہو کرتا ہوں اختتام سخن اس پہ اب نصیر کرتا ہوں اختتام سخن کرتا ہوں اختتام سخن اس پہ اب نصیر سوجتا نہیں کہ میں کیا کیا کہوں تجھے کچھ سوجتا نہیں کہ میں کیا کیا کہوں تجھے کچھ سوجتا نہیں کرتا ہوں اختتام سخن اس پہ اب نصیر کرتا ہوں اختتام سخن اب نصیر کچھ سوچتا نہیں کہ میں کیا کہوں تجھے مولا کہوں کہ بندے مولا کہوں تجھے کوئی حکم ہے حکم ہے پر میرے اممہ وہاں پہنے ڈھیر آیا بھائی چھین ہون جنیا فرمائشن گھار سڈو روٹی کھو ٹکر کھو نظرہ نہ دے ہو وال چھونے سا بسم اللہ پر میرے اممہ وہاں تے پہنے ڈھیر آئی ہیں جنیا رسول دے ملا دے چھ انہاں واسطے میاں صاحب فرمانے نے اوے ماں وہاں تھنڈی اچھا ماں وہاں لڑے ہوتا نہیں میں ماں خیال کرائے ہوئے میرا پیر بھائی کیڑا بیٹھے تو رہے چو جیڑا ذکر ماں دی شان انہیں پیار نہ لکھے سی معلوم تھیا اوہ واس کرنی دا پیر بھائیو سی تے جیڑا چپ کر کے باسی ہو شفت رسول دا پیر بھائیو سی انہیں پتہ لگنے دے میاں صاحب فرمان دے نے ماں تھنڈی اچھا ماں تھنڈی اچھا ماں تھنڈی اچھا ماں ٹھنڈی اچھا ہے ماں ٹھنڈی اچھا
فرماندے نے سیاں لال میں کھیڈن گئی او سیاں لال او سکھیاں لال او سنگیاں لال میں کھیڈن گئی ਮੇਰੀਆਂ ਮੰਗਾ ਮਾਂ ਹੁੰਦੀ ਤੇ ਫੇਰ ਚੜਾਉਂਦੀ ਮੈਂ ਬਾਪ ਤੂੰ ਕੀਨੇ ਮੰਗਾ ਉਹ ਮਾਂ ਹੁੰਦੀ ਤੇ ਫੇਰ ਚੜਾਉਂਦੀ ਉਹ ਮਾਂ ਹੁੰਦੀ ਤੇ ਉਹ ਮਾਂ ਮੈਂ ਬਾਪ ਤੂੰ ਕੀਨੇ ਮੰਗਾ ਉਹ ਮਾਵਾਂ ਦੇ ਦਿਲ ਨਰਮ ਗੁਲਾਬ ਉਹ ਮਾਵਾਂ ਦੇ ਦਿਲ ਨਰਮ ਗੁਲਾਬ ਕਦੇ ਨਾ ਸਹਿਣ ਜੁਦਾਈ ਪੁੱਤਰ ਭਾਵੇਂ ਹੈ ਵੀ ਹੋਵੇ ਕਰਦੀਆਂ ਨਹੀਂ ਬੁਰਾਈ ਓਏ ਮਾਵਾਂ ਠੰਡੀਆਂ ਛਾਵਾਂ ਮਾਵਾਂ ਠੰਡੀਆਂ ਛਾਵਾਂ ਮਾਵਾਂ ਠੰਡੀਆਂ ਓ ਮਾਵਾਂ ਦੇ ਦਿਲ ਓ ਮਾਵਾਂ ਦੇ ਦਿਲ ਓ ਮਾਵਾਂ ਦੇ ਦਿਲ ਓ ਮਾਵਾਂ ਦੇ ਦਿਲ ਕਦੇ ਨਾ ਸਹਿਣ ਜੁਦਾਈ ਪੁੱਤਰ ਭਾਵੇਂ ਐ ਵੀ ਹੋਵੇ ਕਰਦੀਆਂ ਨਹੀਂ ਬੁਰਾਈ ਓਏ ਮਾਵਾਂ ਠੰਡੀਆਂ ਓ ਬਾਪ ਮਰੇ ਓ ਬਾਪ ਮਰੇ ਸਰ ਨੰਗਾ ਹੋਵੇ ਓ ਬਾਪ ਮਰੇ ਸਰ ਨੰਗਾ ਹੋਵੇ ਓ ਬਾਪ ਮਰੇ ਸਰ ਲੰਗਾ ਹੋਵੇ ਤੇ ਵੀਰ ਮਰਲ ਕੰਡ ਖਾਲੀ ਮਾਵਾਂ ਬਾਜੀ ਮੁਹੰਮਦ ਬਾਸ਼ਾ ਅੱਜ ਕੌਣ ਕਰੇ ਰਖਵਾਲੀ ਓਏ ਮਾਵਾਂ ਬਾਜੀ ਮੁਹੰਮਦ ਬਾਸ਼ਾ ਅੱਜ ਕੌਣ ਕਰੇ ਰਖਵਾਲੀ ਓ ਲੈ ਯਾਰ ਕਦਰ ਨਾ ਕੀਤਾ ਕਰਕੇ ਖੂਬ ਤਸੱਲੀ ਉਹ ਦੁਨੀਆਦਾਰ ਪੁਜਾਰੀ ਜ਼ਰਦੇ ਕੁੱਤਿਆਂ ਦੇ ਗਲ ਟੱਲੀ ਬੱਕ ਬੱਕ ਅਥਰੂ ਰੋਸਨ ਅੱਖੀ ਉਹ ਵੇਖ ਹਵੇਲੀ ਕੱਲੀ ਕੂਚ ਨਸੀਰ ਅਸਾਂ ਜਦ ਕੀਤਾ ਉਹ ਕੂਚ ਨਸੀਰ ਅਸਾਂ ਜਦ ਕੀਤਾ ਥਲ ਥੱਲੀ ਓ ਲੈ ਯਾਰ ਹਵਾਲੇ ਰੱਬ ਦੇ ਮਿਲੇ ਚਾਰ ਦਿਨਾਂ ਦੇ ਉਸ ਦਿਨ ਈਦ ਮੁਬਾਰਕ ਹੋ ਸੀ ਜਿਸ ਦਿਨ ਫੇਰ ਮਿਲਣਗੇ ਜੀ ਜੀ ਆਖ ਦੇਖੋ ਗੱਲ ਹੈ ਦੇਖੋ ਗੱਲ ਇੱਕ ਬੰਦਾ ਖੜੇ ਹੋ ਕੇ ਸੂਲ ਦੇ ਨਾਂ ਦੇ ਫਿਰ ਸੋਹਣੇ ਦੀ ਨਾਤ ਵਾਸਤੇ ਮਾਂ ਦੀ ਸ਼ਾਨ ਵਾਸਤੇ ਬਜ਼ੁਰਗਾਂ ਦੀ ਸ਼ਾਨ ਵਾਸਤੇ ਖੜੇ ਹੋ ਕੇ ਸਵਾਲ ਕਰੇ ਫਿਰ ਡਰ ਤਾਂ ਲੱਗਦਾ ਉਹਦੀ ਮੁਹੱਬਤ ਕੋਲ ਮਹਿਫਿਲ ਚ ਰੂਹਾਨੀਅਤ ਦੀ ਬਰਸਾਤ ਹੈ ਅੱਲਾਹ ਤਾਲਾ ਕਾਜ਼ੀ ਸਾਹਿਬ ਦੀਆਂ ਇਹ ਅੱਖਾਂ ਦਾ ਵਜ਼ੂ ਸਲਾਮਤ ਫਰਮਾਵੇ ਔਰ ਇਹਨਾਂ ਵਜ਼ੂ ਦੇ ਸਦਕੇ ਕਾਇਦ ਮਿਲਤ ਅਲਾਮਾ ਤਾਹਿਰੁਲ ਕਾਦਰੀ ਨੂੰ ਵੀ ਆਪਣੇ ਮਿਸ਼ਨ ਦੇ ਪੂਰਾ
ਨਾਰਾਜ਼ ਹੋ ਗਏ ਹੋ ਓਏ ਯਾ ਰਸੂਲ ਅੱਲਾ ਦੇ ਨਾਰੇ ਪੈ ਲੱਗਦੇ ਨੇ ਓਏ ਨਾਰੇ ਪੈ ਲੱਗਦੇ ਨੇ ਓਏ ਹੈਦਰ ਦੇ ਨਾਰੇ ਪੈ ਲੱਗਦੇ ਨੇ ਹੈਦਰ ਦੇ ਨਾਰੇ ਪੈ ਇਹ ਮੌਲਵੀ ਕੀ ਕਰ ਸਕਦੇ ਇਹ ਮੌਲਵੀ ਕੀ ਕਰ ਹੈ ਇਹ ਮੌਲਵੀ ਹੈ ਇਹ ਮੌਲਵੀ ਹੈ ਹੈ ਜਿਹੜਾ ਬਿਸਮਿਲ੍ਲਾ ਕਰਾਂ ਪੂਰੇ ਆਲਮ ਇਸਲਾਮ ਦੇ ਉੱਤੇ ਲਰਜ਼ ਆ ਰਹੀ ਹੈ ਕਿ ਗੁਲਾਮਾਂ ਨੇ ਮੁਸਤਫਾ ਦੀ ਤਾਕਤ ਕੀ ਹੈ ਤਾਕਤ ਕਿ ਜੇ ਹਲਾ ਕੇ ਰੱਖ ਦਿੱਤੇ ਅੱਲਾਹ ਤਾਲਾ ਇਹ ਜੇ ਉਲਮਾ ਔਰ ਕਾਇਦੀਨ ਦਾ ਸਾਇਆ ਕਫਨ ਪਾ ਕੇ ਗਏ ਤੁਸੀਂ ਸੁਭਾਨ ਅੱਲਾਹ ਨਹੀਂ ਰਿਹਾ ਸੁਭਾਨ ਅੱਲਾਹ ਨਹੀਂ ਰਿਹਾ ਬਿਸਮਿਲ੍ਲਾ ਬਿਸਮਿਲ੍ਲਾ ਜਜ਼ਮਾ ਬਿਸਮਿਲ੍ਲਾ ਅਸਾਂ ਦਾ ਕਾਜ਼ੀ ਸਾਹਿਬ ਉਹਦਾ ਮੂੰਹ ਚੁੰਮਨੇ ਉਹਦੇ ਪੈਰ ਚੁੰਮਨੇ ਜਿਹੜਾ ਸਾਡੇ ਰਸੂਲ ਦਾ ਨਾਰਾ ਮਾਰੇ ਰਸੂਲ ਦਾ ਨਾਰਾ ਮਾਰੇ ਕੌਮ ਕਦਾ ਨਹੀਂ ਪੁੱਛੀ ਰੰਗ ਕਦਾ ਨਹੀਂ ਪੁੱਛਿਆ ਰੰਗ ਕਦਾ ਨਹੀਂ ਬੈਂਕ ਬੈਲੈਂਸ ਕਦੀ ਨਹੀਂ ਪੁੱਛਿਆ ਇਲਮ ਕਦੀ ਨਹੀਂ ਪੁੱਛਿਆ ਬਸ ਰਸੂਲ ਦਾ ਨਾਰਾ ਮਾਰਿਆ ਸਦਾ ਮੂੰਹ ਚੁੰਮ ਲੈਣੇ ਕੁਰਬਾਨ ਜਾਵਾਂ ਇਹ ਸਾਡੇ ਮਸਲਕ ਦੀ ਸਚਾਈ ਹੈ ਸ਼ੇਖੁਲ ਇਸਲਾਮ ਹਜ਼ੂਰ ਦਾ ਨਾਰਾ ਮਰੇਂਦੇ ਆ ਗੌਸ ਪਾਕ ਦੇ ਸਹਾਰੇ ਨਾਲ ਨਬੀ ਦੀ ਰਹਿਮਤ ਦੇ ਸਹਾਰੇ ਨਾਲ ਅੱਲਾਹ ਤਾਲਾ ਇਹਨਾਂ ਲੁਟੇਰਿਆਂ ਕੋਲ ਬਚਾਵੇ ਕੋਈ ਕਹਿ ਨਹੀਂ ਪਤਾ ਤੁਹਾਨੂੰ ਕੋਈ ਕਹਿ ਨਹੀਂ ਪਤਾ ਤੁਹਾਨੂੰ ਇਹ ਮੇਰੀ ਇੱਕ ਸਦਾ ਹੀ ਜਿਹੜੀ ਮੈਂ ਅਹਲੇ ਸੁਨਨਤ ਨੂੰ ਸੁਣਾਉਣੀ ਹੈ ਚਲੋ ਤੁਸੀਂ ਨਾ ਸੁਣ ਸੋ ਹਸਨੈਨ ਦਾ ਨਾਨਾ ਤਾਂ ਸੁਣਦਾ ਬੈਠੇ ਮੇਰਾ ਰੱਬ ਤਾਂ ਸੁਣਦਾ ਬੈਠੇ ਖੈਰਪੁਰੀ ਸਰਕਾਰ ਦਾ ਇਹ ਗੱਲ ਦੀ ਗਵਾਹੀ ਦੇ ਸਨ ਕਿਆਮਤ ਅਲ ਨਿਹਾਰ ਕਿ ਮਕਬੂਲ ਅਹਲੇ ਸੁਨਨਤ ਹਜ਼ੂਰ ਕਿਬਲਾ ਸੁਨਨਤ ਪੀਰਜ਼ਾਦਾ ਮਕਬੂਲ ਅਹਿਮਦ ਹਾਸ਼ਮੀ ਔਰ ਹਜ਼ੂਰ ਖਾਜਾ ਅਬਦੁਲ ਕੁੱਦੂਸ ਦੇ ਲਖਤ ਜਿਗਰ ਲੋਧਰਾਂ ਦੇ ਤਮਾਮ ਮਖਸੂਸ ਮਹਿਮਾਨ ਖੈਰਪੁਰ ਦੀ ਆਵਾਮ ਭਾਈ ਮੁਹੰਮਦ ਫਾਰੂਕ ਮੇਜ਼ਬਾਨ ਤੇ ਸ਼ਫਕਤ ਰਸੂਲ ਚੌਕੀਦਾਰ ਹੀ ਰਸੂਲ ਦਾ ਉਹ ਹੋਕਾ ਖਲਾ ਦਿੰਦਾ ਹੀ ਅਸਮਤ ਰਸੂਲ ਕੇ ਪਾਸ ਬਾ ਹੈ ਗੁਲਾਮੀ ਰਸੂਲ ਮੇ ਰਸੂਲ ਮੇ ਗੁਲਾਮੀ ਰਸੂਲ ਮੇ ਰਸੂਲ ਮੇ ਗੁਲਾਮੀ ਰਸੂਲ ਮੇ ਰਸੂਲ ਮੇ ਬਹੁਤ ਵੀ ਕਬੂਲ ਹੈ ਲਿਖਦੇ ਬੈਠੇ ਕਾਤਬੀਨ ਅੱਲਾਹ ਤਾਲਾ ਤੁਹਾਡਾ ਜਜ਼ਬਾ ਸਲਾਮਤ ਕਬੂਲ ਫਰਮਾਵੇ ਮੇਰੀ ਹਾਜ਼ਰੀ ਕਬੂਲ ਫਰਮਾਵੇ ਭਾਈ ਜਾਨ ਹੁਣ ਰੋਸਨਾ ਸਾਵਲ ਯਾਰ ਰੋਸਨਾ ਸਾਵਲ ਯਾਰ ਬਿਸਮਿਲ੍ਲਾ ਮੇਰੇ ਹਜ਼ੂਰ ਦਾ ਹੁਕਮ ਹੈ ਸਾਈਂ ਦਾ ਵਲਾ ਸ਼ੇਖ ਮੈਂ ਸੁਣ ਲੈ ਸਮਾ ਤਰਾਏ ਜੈ ਦੇ ਹਾਜ਼ਰ ਦੇ ਹੁਣੇ ਸੇ ਜੀ ਜੀ ਕਿਆ ਕਿਆ ਅਜ਼ਮ ਤਾਂ ਮੈਂ ਕੀ ਸੁਣਾ ਸੁਣਾਵਾਂ ਉਹ ਤੁਹਾਡਾ ਮਿਜ਼ਾਜ ਹੈ ਮੈਂ ਤੁਹਾਡੇ ਕੋਲ ਮਾਫੀ ਤਲਬਗਾਰਾਂ ਮੈਨੂੰ ਯਾਦ ਹੈ ਮੇਰੇ ਉੱਤੇ ਕਰਜ਼ੇ ਹਸਨਾ ਛੋੜ ਦਿਓ ਕਿਉਂਕਿ ਮੈਂ ਮਦੀਨੇ ਸ਼ਰੀਫ ਤੁਹਾਡੇ ਪੈਰ ਘੁੱਟੇਨਾ ਕਿਉਂ ਤੁਹਾਡੇ ਪੈਰ ਮੁਹੰਮਦ ਦੇ ਫਰਸ਼ ਤੇ ਲੱਗੇ ਮੁਹੰਮਦ ਦੇ ਫਰਸ਼ ਤੇ ਲੱਗੇ ਇਸ ਵਾਸਤੇ ਮੈਂ ਹੁਣ ਵੀ ਵੱਲ ਤੁਹਾਡੇ ਕੋਲ ਮਾਜ਼ਰਤ ਕਰਨਾ ਕਿਉਂਕਿ ਅੱਗੋ ਜਣਾ ਖੜੇ ਨੌਜਵਾਨ ਮੈਂ ਈਸਾ ਖੇਲ ਗਈ ਹਾਂ ਬੰਦੇ ਆ ਗਿਆ ਸ਼ਫਕ ਰਸੂਲ ਫਲਾਂ ਫਰਮਾਇਸ਼ ਸੁਣਵਾ ਮੇਰੇ ਮੂੰਹ ਚ ਨਿਕਲੀ ਕਿ ਤੂੰ ਘਰ ਛਡਾਲ ਹੈ ਨਿਗਰਾਨਾ ਦੇ ਟੁੱਕਰ ਦੇ ਡਰ ਲੱਗਾ ਜਿਹੜਾ ਕੋਈ ਫਰਮਾਇਸ਼ ਦੇ ਵਿੱਚ ਹੋਲੀ ਛਾਡੀ ਸ਼ਫਕਤ ਰਸੂਲ ਜੇ ਕੋਈ ਚੱਲਾ ਗਿਆ ਤਾਂ ਸਜ਼ਾ ਤੇ ਮੈਂ ਨਾਤ ਨਾ ਸੁਣਾਈ ਹੂੰ ਬਿਸਤਰਾ ਚਾ ਸੁਣਾਈ ਹੂੰ ਬਿਸਤਰਾ ਚਾ ਉਹ ਨਾਲ ਲਿਆ ਉਹਨੇ ਆਖਿਆ ਤੈਨੂੰ ਸ਼ਫਕਤ ਰਸੂਲ ਨਾਤ ਨਹੀਂ ਸੁਣਾਈ ਤੁਹਾਡਾ ਮਜ਼ਹਬ ਹੈ ਇਹ ਤੁਹਾਡੇ ਮਜ਼ਹਬ ਦੇ ਲੋਕ ਹੈ ਆ ਸਾਡੇ ਨਾਲ ਚੱਲ ਹਰ ਸ਼ੈ ਫਰੀ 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 ਮਾਸ਼ਾਅੱਲਾ ਹਾਂਜੀ ਫੈਜ਼ ਬਾਜ਼ ਗਿਆ ਤੂੰ ਕਿਉਂ ਖਿਲਦੇ ਤੂੰ ਗਏ ਉਹਨਾਂ ਦੇ ਨਾਲ ਅੱਲਾ ਖੁਸ਼ ਕੇ ਖਨਗਾਸ਼ ਦੀ ਖੁਸ਼ਬੂ ਹੈ ਜੀ ਬਿਸਮਿਲ੍ਲਾ ਹਾਂ ਬਈ ਉਹ ਬੈਠੇ ਕਿਰੇ ਕਿਉਂ ਜਵਾਨਾ ਮਾਂ ਦੀ ਸ਼ਾਨ ਸੁਣਨੇ ਮਾਂ ਦੀ ਸ਼ਾਨ ਬਿਸਮਿਲ੍ਲਾ ਹੁਕਮ ਅਜ਼ਮਤਾ ਮੈਂ ਕੀ ਸੁਣਾਵਾਂ ਜਸ ਕੋਈ ਨਹੀਂ ਮੈਂ ਫਾਰੂਕ ਬਾਈ ਜਾਣ ਦੇ ਮੈਂ ਛੰਗ ਬਣਾਵੇ ਨਾ ਪਰ ਛੰਗ ਪਿਆ ਪੜਦਾ ਮਾਂ ਦੀ ਸ਼ਾਨ ਇੱਕ ਜਣਾ ਮੋਟਾ ਤਾਂ ਖੜਾ ਹੋ ਕੇ ਸ਼ਫਕਤ ਰਸੂਲ ਕੁਝ ਨਾ ਡਹੀ ਸੀ ਆ ਮਾਂ ਦੀ ਸ਼ਾਨ ਪੜੀ ਮੈਨੇ ਕੋਈ ਘਰ ਵਾਲੀ ਦੀ ਗੱਲ ਕਰਿਆ ਹਜ਼ੂਰ ਦੀ ਆਮਦ ਦੇ ਸ਼ਰਨ ਖੁਸ਼ ਥੀ ਤੇ ਖਿਲ ਸਕਦੇ ਹੋ ਹਜ਼ੂਰ ਆਇਨ ਹਰ ਗੱਲ ਦਾ ਜਵਾਬ ਅਦਬ ਦੇ ਦਾਇਰੇ ਅੰਦਰ ਪੇਸ਼ ਕਰਨਾ ਅਜ਼ਮਤਾਂ ਮੈਂ ਕੀ ਸੁਣਾਵਾਂ ਤਬੀਅਤ ਲਤੀਫਾ ਸੁਣਾਣੇ ਅਜ਼ਮਤਾਂ ਮੈਂ ਕੀ ਸੁਣਾ
ਜਮਾਂ ਦੀਆਂ ਹਜ਼ੂਰ ਤੁਹਾਡਾ ਹੁਕਮ ਪੂਰਾ ਕਰ ਦਿੰਦੇ ਅਜ਼ਮਤਾਂ ਮੈਂ ਕੀਸ ਮਾਂ ਦੇ ਕਦਮਾਂ ਤਲੇ ਜੰਨਤ ਮਿਲੇ ਮਾਂ ਮਾਂ ਦੇ ਕਦਮਾਂ ਤਲੇ ਜੰਨਤ ਲਵੇ ਜੰਨਤ ਲਵੇ ਉਹ ਚੁੰਨੀਆਂ ਤਲੀਆਂ ਔਲੀਆਂ ਦੀਆਂ ਚੁੰਨੀਆਂ ਤਲੀਆਂ ਵੈਸ ਕਰਨੀ ਮਾਂ ਦੀਆਂ ਚੁੰਨੀਆਂ ਤਲੀਆਂ ਵੈਸ ਕਰਨੀ ਮਾਂ ਦੀਆਂ ਜਦ ਫਿਕਰ ਨਾ ਪੁਤਲੀਆਂ ਘਰ ਵਾਲੇ ਜਦ ਫਿਕਰ ਨਾ ਪੁਤਲੀਆਂ ਘਰ ਵਾਲੇ ਬੂਹੇ ਤੇ ਰਹਿੰਦੀਆਂ ਨਿਗਾਹਾਂ ਦੀਆਂ ਬੂਹੇ ਤੇ ਰਹਿੰਦੀ ਸ਼ਫਕਤ ਰਸੂਲ ਕੋ ਸਿਰਫ 3 ਮਿੰਟ ਦੀ ਹਾਜ਼ਰੀ ਨਾਰਾਜ਼ ਨਹੀਂ ਹੋਣਾ ਕਿ ਸੋ ਚਿੰਬੜ ਗਏ ਅੱਲਾ ਦੀ ਕਸਮ ਜਿਹੜੇ ਹਜ਼ੂਰ ਦੇ ਨਾਂ ਦਾ ਪੈਗਾਮ ਆਂਦੇ ਡਰ ਵੇ ਨਾ ਕੋਈ ਰੁੱਸ ਨਾ ਪਵੇ ਮਾਜ਼ੂਰ ਜੀ ਅੱਛਾ ਇਨਸ਼ਾਅੱਲਾ ਇਨਸ਼ਾਅੱਲਾ ਅੱਛਾ ਇਨਸ਼ਾਅੱਲਾ ਜ਼ਰੂਰ ਆਪ ਤਸ਼ਰੀਫ ਰੱਖੋ ਜ਼ਰੂਰ ਆਪ ਤਸ਼ਰੀਫ ਰੱਖੋ ਹਜ਼ਰਤ ਤਵੱਜੂ ਹੈ ਮੇਰੇ ਕਿਬਲਾ ਨਾਜ਼ਰ ਸਹੀ ਮੇਰੇ ਹਾਜੀ ਖਾਦਮ ਸਿੰਘ ਸਹੀ ਮੇਰੇ ਹਾਜੀ ਸਹੀਦ ਸਹੀ ਮੇਰੇ ਭਾਈ ਜਾਨ ਔਰ ਕਾਜ਼ੀ ਸਾਹਿਬ ਔਰ ਸਾਰੇ ਮੇਰੇ ਕਿਬਲਾ ਮਸ਼ੇਖ ਇਜ਼ਾਮ ਔਰ ਸਾਰਿਆਂ ਦਾ ਨਾਂ ਗਿਨਾ ਇੱਕ ਦਹਾਂ ਠਰ ਦੇ ਕਿਉਂਕਿ ਰਸੂਲ ਦੀ ਮਹਿਫਲ ਜੁਆ ਬੈਠੇ ਹੋ ਮੇਰੇ ਇਕਬਾਲ ਸ਼ਾਹ ਸੇ ਭਾਈ ਸ਼ਰਾਫਤ ਸਿੰਘ ਸਾਰੇ ਨਾਥ ਖਾਨ ਸਾਰੇ ਬਰਾਤੀਓ ਰਸੂਲ ਦੇ ਤਵੱਜੂ ਹੈ ਜਿਹੜੀ ਰੁਬਾਈ ਮੈਂ ਪਿਆ ਪੜਦਾ ਸਾਈਂ ਮੇਰੇ ਕੋਲ ਅੱਲਾ ਦੀ ਕਸਮ ਹੈ ਜਾਂਗੇ ਜੇ ਜ਼ਾਕਰ ਪੜਿਓ 2.5 ਲੱਖ ਦੀ ਜੰਗ ਨਹੀਂ ਪੱਖਰ ਚ ਗਾਲ ਤਾਂ ਸੁਣੋ ਮੇਰੇ ਦੋਸਤ ਰਲਿਆ ਨੇ ਇਹ ਹੋਣਾ ਕਿ ਤੂੰ ਰਲਿਆ ਤੂੰ ਵੱਲ ਬਾਹਰ ਵੰਦੇ ਮਜਲਸਾਂ ਪੜਦਾ ਹੋਸੇ ਪੈਸੇ ਚਿਕੇਂਦਾ ਹੋਸੇ ਵਲੀਆਂ ਦੀ ਜਮਾਤ ਆ ਜਿਹੜੀ ਬੈਠੀ ਹੈ ਬਿਸਮਿਲ੍ਲਾ ਦੂਏ ਪੀਰ ਭਾਈ ਹੈ ਲੇਕਿਨ ਮੇਰੇ ਦੋਸਤ ਨੇ ਆ ਕੇ ਸ਼ਫਕਤ ਰਸੂਲ ਬੰਦੇ 2.5 ਲੱਖ ਦਿੱਤੇ ਮੇਜ਼ਬਾਨਾ ਕਿ ਅੱਲਾ ਵਾਸਤੇ ਇਹ ਹਵਾਲ ਸੁਣਾ ਚਾ ਵਾਲੇ ਵਾਲੂ ਆ ਪੜੀ ਵਾਲੇ ਅੱਲਾ ਵਾਸਤੇ ਕੁਝ ਹੋਰ ਵਾ ਅੱਲਾ ਵਾਸਤੇ ਕੁਝ ਹੋਰ ਵਾ ਖਤਮ ਵੀ 2.5 ਲੱਖ ਲਕਸੀ ਵਲ ਬਾਈ ਰੁਬਾਈ ਪਰਸ ਮੈਂ ਕਿ ਮੇਰਾ ਨਾਂ ਸ਼ਫਕਤ ਰਸੂਲ ਏ ਜੇ ਫਾਰੂਕ ਮੇਰੀ ਤੇ ਘਰ ਫਰੀ ਨਾ ਸੁਣਾਵਾਂ ਤੇ ਸ਼ਫਕਤ ਰਸੂਲ ਨਾ ਬੈਠੇ ਜੀਂਦੇ ਕਰ ਮੈਂ ਬੈਠੇ ਹਕੀਕਤ ਆ ਗਈ ਸਾਈਂ ਹਕੀਕਤ ਯੂਸਫ ਨਾਲ ਮਿਸਾਲ ਅਕਬਰ ਦੀ ਦੱਸ ਦੇ ਮੈਨੂੰ ਯੂਸਫ ਨਾਲ ਮਿਸਾਲ ਅਕਬਰ ਦੀ ਯੂਸਫ ਨਾਲ ਮਿਸਾਲ ਅਕਬਰ ਦੀ ਚਾਡੇ ਦੇਖ ਇਨਸਾਨ ਯੂਸਫ ਹਾ ਇੱਕ ਆਯਾਤ ਹੁਸਨ ਦੀ ਅਲੀ ਅਕਬਰ ਕੁਲ ਕੁਰਾਨ ਨਹੀਂ ਬੈਠੇ ਕਹਿੰਦੇ ਤੂੰ ਮੈਂ ਸਮਝਿਆ ਕਹਿੰਦੇ ਸਮਝਿਆ ਕਹਿੰਦੇ ਮੈਂ ਹਮੇਸ਼ਾ ਦਾ ਆਇਆ ਯੂਸਫ ਨਾਲ ਮਿਸਾਲ ਅਕਬਰ ਦੀ ਸਾਡੇ ਦੇ ਇਨਸਾਨ ਯੂਸਫ ਹਾਂ ਇੱਕ ਆਯਾਤ ਹੁਸਨ ਦੀ ਅਲੀ ਅਕਬਰ ਕੁਲ ਕੁਰਾਨ ਚਿੱਕਣ ਲਗਾ ਫਲ ਪਰਚੀ ਦਾ ਕੁਲ ਮੁਰਸਲ ਤੇ ਹੈਰਾਨ ਜਿਹਦੇ ਪਿਓ ਕੋ ਮਲਕਲ ਮੌਤ ਆਖੇ ਤੇਰੇ ਪੁੱਤਰ ਦਾ ਬਹੂ ਅਰਮਾ ਕਹਿੰਦੀ ਬੈਠੇ ਕਹਿੰਦੀ ਵੇ ਜ਼ਿੰਦਾ ਕਹਿੰਦੀ ਜਿਹਦੇ ਪਿਓ ਕੋ ਮਲਕਲ ਮੌਤ ਆਖੇ ਤੂੰ ਤੇ ਦਿਲ ਦਾ ਕਿੱਸਾ ਅੱਖੀਆਂ ਦੇ
हर नीर तू पुछना पोसी गलकंज सीना जुक असगर दाओ हर तीर तू पुछना दुख कर पलमाले कह दिया था जंजीर तू पुछना पोसी जन्नत दा जा करा हाकिम शब्बीर तू पुछना पोसी इंज रब दे नावे जिंदगी लाई हुसैन ने बैठे तो सुभान अल्लाह को इंज रब दे नावे टूटे दिल दा किस्सा अखियां दे पोसी गलकंज सी नाजुक असगर दा हर तीर तू पुछना पोसी दुख कर बलवाले कैदियां दा संजीर तू पुछना पोसी जन्नत दा जाके राह के मुशबीर तू पुछना पोसी इंज रब देना जिंदगी पुत्र ने चुकया अकबर दी लाश जीवे उठाई हुसैन ने अकबर दी लाश बड़े पत्थर दिल इंसान हो बड़े पत्थर दिल इंसान हो ओदू खुदा दा अर्श वी थर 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 सिकंबिया ਉਦੋਂ ਖੁਦਾ ਦਾ ਅਰਸ਼ ਵੀ ਥਰ ਥਰ ਸੀ ਕੰਬੇ ਉਦੋਂ ਖੁਦਾ ਦਾ ਅਰਸ਼ ਵੀ ਥਰ ਥਰ ਸੀ ਕੰਬੇ ਅਸਗਰ ਦੀ ਕਬਰ ਜਦ ਸੀ ਬਣਾਈ ਹੁਸੈਨ ਨੇ ਅਸਗਰ ਦੀ ਕੱਲਾ ਸੀ ਹੁਸੈਨ ਜਿਹੜੇ ਅਸਗਰ ਦੀ ਕਬਰ ਖੁੱਟੀ ਇਸ ਨਾ ਉਹਲੇ ਕੱਲਾ ਆਈ ਕੁਛ ਸੀ ਆਦੇ ਆਦਨ ਹੁਸੈਨ ਮਦੀਨੇ ਦਾ ਮਾਲਕ ਹੋ ਕੇ ਕੇ ਬੈਠਾ ਕਰਨ ਆ ਫਰਮਾਇਆ ਪਰਚੇ ਹਲ ਬੈਠਾ ਕਰਨ ਆਏ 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 ਕੁਝ ਨਾਲਾਇਕ ਆਦਨ ਕੁਝ ਨਾਲਾਇਕ ਨਾਇਕ ਆਦੇ ਕੁਝ ਲਾਇਕ ਨਾਲਾਇਕ ਆਦਨ ਕਿ ਇਹ ਸਿਆਸੀ ਜੰਗ ਆਈ ਆਓ ਹੁਸੈਨ ਸਿਆਸੀ ਜੰਗ ਲੜੇ ਨਵੀਂ ਦੇੜੀ ਕੋ ਫੈਸਲਾ ਕੀਤਾ ਨਵੀਂ ਦੇੜੀ ਕੋ ਫੈਸਲਾ ਕੀਤਾ ਕੀ ਫੈਸਲਾ ਕੀਤਾ ਹੁਣ ਤੇ ਖੁਦਾਇਆ ਖੁਦਾਇਆ ਮੇਰੇ ਨਾਨੇ ਦੀ ਮੇਰੇ ਮਤ ਨੂੰ ਬਖਸ਼ ਦੇ ਨਵੀਂ ਦੇੜੀ ਸਾਈਂ अली अकबर कासिम ऑन मोहम्मद ऑन सारा घराना इकट्ठा करके तो जानू हो के दुआ मंगी इस हुसैन दुआ मंगी हुन ते खुदाया मेरे नाने दी उम्मत नु बख्श दे उम्मत सुभान अल्लाह तू सदके सुभान अल्लाह तू सदके ओले खुदाया मेरे नाने दी उम्मत नु बख्श दे लाशा दे विच भी झोली फैलाई हुसैन ने लाशा आखरी सजदे च सर नु रख के सर नु रख के चाया नहीं दोस्त चाया नहीं दोस्त सजदे च सर नु रख के चाया नहीं दोस्त सजदे च सर नु रख के चाया नहीं ऐसी नमाज पढ़ के विखाई हुसैन ने रब दिन जिंदगी लाई हुसैन ने